ਓਏ ਗਰੁੱਪਾਂ ਵਿੱਚ ਘੁੰਮਣ ਦੀ ਆਦਤ ਨਹੀਂ, ਮੌਤ ਮੁਜਰੇ ਕਰ ਕਰਕੇ ਸਾਡਾ ਪ੍ਰਚਾਰ ਕਰਦੀ ਆ। ਮੱਥਾ ਲਾਉਣ ਵਾਲੇ ਮਤਾਨ ਲੱਭਦੇ ਆ ਤੇ ਗਿੱਦੜਾਂ ਦੀ ਟੋਲੀ ਪੈਠਵਾਰ ਕਰਦੀ ਆ। ਉਹ ਗੱਦ ਕਪਟਾਸ ਗੁੜਤੀ ਚ ਚੱਟਿਆ, ਹੱਥਾਂ ਚੋਂ ਬਰੂਦ ਦੀ ਸਮੈਲ ਮਾਰਦੀ। ਰਿਪੀਟਰਾਂ ਤੇ ਮੌਜ਼ਰਾਂ ਚ ਲੰਗੀ ਜ਼ਿੰਦਗੀ, ਗੋਲੀ LG ਦੀ ਸਾਨਾਂ ਦੀ ਵੀ ਹਿੱਕ ਪਾੜਦੀ। ਆਹ 90 ਦੇ ਦਹਾਕੇ ਰੋਜ਼ ਹੁੰਦੀ ਸੀ ਦੀਵਾਲੀ, ਗੋਲੀ ਚੱਲਦੀ ਸੀ ਗੱਲ ਹੁੰਦੀ ਆਰ ਪਾਰ ਦੀ। ਉਹ ਮਾਣ ਨਾ ਕਰਾਂ ਮੈਂ ਗੱਲ ਪੱਕੀ ਮਿੱਠਿਆ, ਪੁੱਤ ਗੂੰ ਖਾਣੀ ਕੁੱਤੀ ਨੀ ਸ਼ਿਕਾਰ ਮਾਰਦੀ। ਮਾਣ ਨਾ ਕਰਾਂ ਮੈਂ ਗੱਲ